ਹਾਂਜੀ ਸੋਹਣ ਸਿੰਘ ਜੀ, ਇਹ ਦੱਸੋ ਵੀ ਕਦੋਂ ਹੋਇਆ ਸੀ ਤੁਹਾਡਾ ਐਮਜੀਬੀ ਜਿਹੜਾ weight loss ਲਈ ਕੀਤਾ? ਕਿੰਨਾ ਦੇਰ ਹੋ ਗਈ? 30 ਜੂਨ ਨੂੰ ਜੀ। 5 ਮਹੀਨੇ ਹੋਣ ਵਾਲੇ ਆ ਨਾ। ਹਾਂਜੀ। ਕਿੰਨਾ ਘਟਿਆ weight? 35 ਕਿਲੋ। 35 ਕਿਲੋ। ਕੀ ਫਾਇਦਾ ਕੀ ਹੋਇਆ ਓਨੈਸਟਲੀ? ਤੁਹਾਡਾ ਦਿਲ ਕੀ ਕਹਿੰਦਾ ਵੀ? ਮਹਿਸੂਸ ਹੁੰਦਾ, ਤੁਰਦੇ ਫਿਰਦੇ ਕੋਈ ਸਾਹ ਨਹੀਂ ਚੜਦਾ ਰਹੂਗਾ। ਪਹਿਲਾਂ ਸਾਹ ਚੜਦਾ ਸੀ, ਹਾਂਜੀ, ਘਰਾੜੇ ਵੱਜਦੇ ਸੀਗੇ, ਘਰਾੜੇ ਵੱਜਦੇ, ਤੁਰਨਾ ਜੀ ਨਹੀਂ ਤਾਂ ਕਰਦਾ। ਹੁਣ ਜੀ ਕਰਦਾ? ਹੁਣ ਤਾਂ ਮੈਂ ਭੱਜਿਆ ਫਿਰੀ ਜਾਂਦਾ। ਜੇ 2-4 ਕਿਲੋਮੀਟਰ ਤੁਰਨਾ ਹੋਵੇ? ਹਾਂ 4 ਕਿਲੋਮੀਟਰ 5 ਵੀ ਤੁਰ ਲੂੰਗਾ ਜੀ। ਸਿਰਫ ਇੱਕੋ ਹੀ ਧਿਆਨ ਰੱਖਣਾ, ਜਿਵੇਂ ਜਿਵੇਂ weight ਘਟ ਰਿਹਾ ਆਪਾਂ ਚਾਹੁੰਦੇ ਹਾਂ ਮਸਲ ਤੇ ਹੱਡੀਆਂ ਕਮਜ਼ੋਰ ਨਾ ਹੋਣ। ਠੀਕ ਹੈ। ਵਰਜਿਸ਼ ਸ਼ੁਰੂ ਕਰ ਲਓ, ਠੀਕ ਹੈ। ਰੱਬ ਦਾ ਨਾਮ ਲੈਣ ਦੇ ਬਰਾਬਰ ਆ ਵਰਜਿਸ਼ ਕਰਨੀ, ਠੀਕ ਹੈ। ਸਵੇਰੇ ਬੈਸਟ ਹੈਗਾ ਤੁਹਾਡੇ ਕੋਲੇ ਪਿੰਡਾਂ 'ਚ ਆਪਣੇ ਦਹੀਂ ਲੱਸੀ ਬੈਸਟ ਆ। ਇਹਨੂੰ ਤਾਂ ਪਾਣੀ ਦੀ ਥਾਂ ਤੇ ਹੀ ਪੀਓ, ਠੀਕ ਹੈ। ਜਿੰਨਾ ਪੀ ਲਓ ਓਨਾ ਹੀ ਘੱਟ ਆ, ਤੇ ਉਹਦੇ 'ਚ ਪ੍ਰੋਟੀਨ ਕੈਲਸ਼ੀਅਮ ਹੈਗਾ, ਨਾਲ ਥੋੜੀ ਵਰਜਿਸ਼ ਤੇ ਵਿਟਾਮਿਨ ਵਗੈਰਾ ਖਾਂਦੇ ਰਹੋ, ਠੀਕ ਹੈ। ਸ਼ਰਾਬ ਤੋਂ ਡਰ ਕੇ ਰਹਿਣਾ।